सर्दी आज काम पट्टी खड़ी है। हाँ। मैंने तो पहले बुखार होया पे। बड़ी गल है, बड़ी गल है। सब को हाँ तो बाजी साहब ने तो बहुत ही चंगा काम किया है। तो मैं पता है ठाडे की ये पुराने आग सेके सानू को और जवाब ही दे देनी है तुहानू और जवाब तुसी बाकी आग सेको ओ बैठ साबरा असी आग से करनी है दिन रखना है सानू दिन दे ते असी जाइए। हां घर नु असी जाएंगे असी भी लेट हो रहे हैं। ए कौन मैं रख देनी आ सुगरी आ जांदी है ते मैं सुगरी नहीं आवा। बाजी सुगरी अगर आंदी है ते बिल्लो नु लबन टोर पैनी है जे बिल्लो आंदी ते तू कोसरी नु लबन टोर पैनी है ए तिन्ना जनिया नु कठिया कर ले। ती बैठे छोरी चित्री जी हुए ना बमन वाक जांदी है ते हुने मैं लेके लगी हमनी चलो जल्दी आवी असी माल डंगर दी जा करनी है इयो काम थोड़ी है। मैं लगदा इना दी छोरी बुगेटा जाई है। चल तू चुप कर पुत्र। हानी कितने फोटा का पता लग गया कोई ना कोई नहीं सारा पेंट और के आई खलोती आएगी तेरी धी का पता ही नहीं माई चलता पेगा। बिलो वावा गल लेन जाइए गल्ला गुल्ला करके तेन उठा देसी मैं दो तीन साल हो तेन लारे लाई खोती कड़का चौसे तो मुंड दे गात के दिशा है बिलो जरूरी करनी तू जाके साफ सिद्धी मैं प्यानी मेरे को भौक ना लगी जा तू फुरी कल बैठी से मेरे त्यार ना आवे ए गल मैं बिलो को करवावनी ले आनी ओनु। हाँ मिनट मार के आवी लाई अमनी आओ लूम भूतना ओ जेड़े प्यार करते ना दुनिया को नहीं डरते तू मेरी मां नु खोल के क्यों नहीं आखदा कि मेनू बिल्लो नाल प्यार है। ओ बिल्लो जी तेरी मां दे सिरे सात तारी में गड़ा पाया बे आदी दी दा रिश्ता मैनू दे चा लेकिन मेरी गल समझदी नहीं। बस एक बारी मेरी मां नु आख जा जे ओ मान गई तो ठीक है अगर ना मनी तो मैं तेरे नाल भज के भाग जासा। हां बस ठीक है। आख लानता इन्नी वड्डी बहन हो मंदा ना फर्ज अदा कीती खलोती है। नी मेरी बहन मैं तो एक रात क्लिप वेखा तो ओदे डायलॉग बोलदी पईया भूतने नाल डायलॉग नु भरा गोली मार तो इथे ते भरा कोल की करदे पईया गोसरी ते दे पाणे है के नम्मा सद्दी जांदी है। नी मेरी बहन तू को गल होश नाल कर एदे नाल मैं प्यार करनी है ते तू मेरा विरासत सद्दी खलोती है तो गोसरी ते दे दी गल रह गई ओ गल ते अम्मा भी कर सकदी जरूर मैं करनी है। पहलो ही दे दे ते रख लो बाद चोंदे रख लव्या मैं बड़ा औखा बना मेरा भ्राम ते ना गल नहीं करदी पई गल मैं दी बहन नाल करदी पई हैगी। बिल्लो साहिबा तुसी जरा घरे चलो ते अम्मा ने मजाक दसनी है तेरी दी प्यार दी पिंगा पाई खलोती है। ऐ लखा सुगरी जा के तेरी मां नु दसे सी ते सुगरी दी तो आदत है तैनू पता पाई ओनु किलो कर देंदी। पूतना सुगरी बाए आईडी गल दी आईडी कर छड़े मैनू तो दुनिया तो किसे दा भी डर नहीं मैनू तो सिर्फ तेरे विछड़न दा डर है कि असी दोवें विछड़ ना जाए। तू आई घरे चल ले बयान दे रखी दे पैन बेशरम आके ये घटोर मैनू गल ते गल लंदे पूतना चंगा मिल जांदी नी लख लानती किन्नी बेशरम होई मिलो मिलो मैनू तो आप नहीं पता है तेनू की होया मैं आप परेशान हो पई आ मैं जो बकवास की जाना शादी नहीं हो सकती चिमा मेरा ब्राह इन को समझा पहले तो मेरी मिन्नत करता भी मेनू धी दा रिश्ता दे ते हुण क्यों रिश्ता बजदा है रिश्ता तू जवाब देंदा ना मेरी बहन तेनू देवण दे एदे वा सिर च गोली मारी ना मोड़े नु अकल होसी ओ अगे वा 6 साल जेल कट्टी है 6 बंदे मारे ने। ओ मामा मेरा बड़ा कब्बा जा बंदा ही तेरी इंदे च बेहतरी है तू मान जा शिकारी कुत्ते लूसदा पिया मैं सही लूसदा पिया जट्टी मैं तेन पिया तू चलिए तू ही तो मेनू लेके आया इस घर दे विच तू कह के मैं इत्थे ही रिश्ता वेखना है ते इत्थे ही करना है अपने पुत्तर दा हुण मेनू कहना पे चल लईए। ओए अब्बा मसला तो सानू दस तैनू मसला की है क्यों लूसदा पिया ओ पुत्तर इस वेले चूहे बड़े ते जिथे चूहा वड़ मैं ओदे पुत्तर दी शादी उत्थे नहीं करदी। अच्छा तेरी सलवार चूहा वड़या खड़ा
चादर दियो कि नहीं चूहा मुंह च ना निकल आवे। ओ भैन मेरी है चंगा भला समझदार है, चादर बांध लेवे तो चूहा भज जासी। जे तैनू एही मसला है तो सानू दस्सा क्यों नहीं आई सुबह दा बुड्ढे बांदर तरह नच्ची जाना। अबे ते मुंह वालों चूहा निकलदा पिया ते फिर काट किसे छै नाल। ओए फकूफा चूहा मुंह च नहीं है, चूहा सलवार च। ते मोड़े नु किसे बहाने कढ। ओए तू चलिए। और चलना नहीं रिश्ता ला के चलना, तू आप दा चूहा बाहर कढ। जल्दी जुआ जिथे पहुंच गया, चादर लाण भी नहीं निकलना। फिटे मुंह तेरा किथे वड़ गया। ओ मेरा मतलब है नेफे च वड़ गया, नेफे च निकलदा नहीं पिया। एनु फिर घरे नेफे च लै के चल, ते पूरे रस्ते च लुटियां पांदा चल। ना भाई ना, मैं घरे नहीं लै जांदा, इन्हां दा चूहा इत्थे छड के जासा। मैं घरे आके गंद क्यों पावां। वे जगिया की वेंदा वे तमाशा वेंदा वे, फट के चूहा दी सलवार दे विचे मार च। ना अम्मा, मेरे को चूहा नहीं मरदा, मैं तो आप चूहे को डरना। मामा तू अगाओ। ना ना ना, बंदा को मरवाने दो मेरे, दस चूहा तो भाई मेरे आप डर लगता। हौसला तो फिर मेरे बंदे दा जेड़ा चूहा सलवार च लई फिरदा। ओ ज्यादा बकवास ना कर, इत्थे मुंडे दा रिश्ता नहीं करना जिथे चूहे ज्यादा वण। चल चलिए। एक बार जा के दिखा, तेरी मैं थुल्ली च फेर मारना है। बह जा टिन्ने च फेर मारना है। चूहा तो तेरे तो एक फड़िया नहीं गया, तो तू टिन्ने च फेर मारना है। ओ मामा बाहर आपा चलिए, कोई चूहा फड़न वाला लेके आई है, ये तो अपनी गैरत ना ललकार ही खड़े। अच्छा हाँ, चल टोर फिर आ जा। जल्दी आप ही चलिए। ओए किधर तू जाना? ओए जिन्ना चिकर तेरी सलवार जो चूहा ने निकला, ओला चिकर तू इतो जा नहीं सकता। साडा चूहा तो छड़ के बाहर जाना ही। चल टोर चल। राम नु फस गए हैं। मेरी बहन तू सहस दाने, तू जाके फेच। हाथ कोई नी दरान खड़ोती फे। तू बकवास बंद कर। बंद दिए सड़े ना सड़े, मेरे प्यो दी चिता बल जासी। किथे चली गए तेनू पता नहीं गा? बाजी साबरा दा भरा आपां नूं धमकी दे के गया है कि घरो बाहर पैर रखोगे तो पैर ही वड़ देंगे तुहाडे। उस्ताद जी सुबह सुबह जांदी किती जो हुण मैं की कर लिया? तू उस्ताद दी बेअदबी कर ली है, गुस्ताख औरत एंड गुस्ताख मर्द। उस्ताद जी की बेअदबी कर ली है? दिन रात तुहाडी शान दे विच कसीदे पड़ी दे ने। ओ तेरे इन कसीदे नु मैं की जाना, तू मेरे अगे लग के टुरना। इस तरीके तू मेरे अगे लग के टुरदा रहेगा, टुरदे तू उस्ताद बन जाएगा, मैं शागिर्द बन जावांगा। आ लोकां नु पता नहीं लगना उस्ताद केड़ा कि शागिर्द केड़ा। अच्छा अच्छा जी, हुण समझ आई है। काले नहीं होए बग्गे भावे मन साबण दा लगे, उस जगह ते चलो जिथे मेरे कोल गुस्ताखी होई है। चलो थे उस मकाम ते चल जिथे गुस्ताखी कीती है। चलो। हमेशा उस्ताद दा कदम अगे, शागिर्द दा कदम मगर, ताकि लोकां नु पता लगे उस्ताद केड़ा है शागिर्द केड़ा। सलाम अलैकुम जी। वालेकुम सलाम। रमजी नु मिलना है चूहे फड़न वाले। मैं चूहे फड़न वाला यहां, मैं केड़ा सांप फड़न वाला? अच्छा अच्छा, तू है उस्ताद रमजी चूहे मार? हाँ, ते अपनी जान दी हिफाजत कर मेरे को। जे तेरे नाल है बॉडीगार्ड ना होंदा तो मैं तेनू मार देना सी। ओ मैनू क्या मारेगा तू, जान दी हिफाजत कर। ओ तेनू चूहा समझी खड़ा। ओ मामा हुण वेल तेरे होंदे मैनू जुगता मारदा पिया, पर एनू मार दे। ओ नहीं है, देखो ने देखो काम लेना चूहा फड़वाना। देखो उस्ताद जी लगदे गाहक आ गया। अच्छा गाहक। जे मेरे को चूहे फड़ाने ने तो तुहानू चाहिदा एक महीना पहले मेरे नाल राबता करना, क्योंकि मेरे को महीने महीने की पहले बुकिंग होंदी है। बाकी तुसी आ गए हो सिर मत्थे ते, मैं तुहाडी कदर करसा, तुहाडे चूहे फड़ांगा। अगर महीना मैनू पहले दस्या करो। ओए असी कड़े गोदाम च चूहे फड़ावणे, एक चूहा साडे घरों निकलया ओ तेरे को मराऊंगा। चूहा एक होवे ते भावें सौ होवे, मैं अपॉइंटमेंट तो बगैर नहीं जांदा होंदा। मैं ते अज शेख रशीद दी लाल हवेली दे विच चूहे फड़न जाणा सी।
ਉਸਤਾਦ ਜੀ ਫਿਰ ਕਾਂਟਾ ਲਾ ਦੇਵਾਂ ਨਹੀਂ ਕਾਂਟਾ ਨਹੀਂ ਲਾਣਾ ਉਹ ਸੁਬਾ ਫੜ ਲਵਾਂਗੇ ਪਹਿਲੇ ਅੱਜ ਇਹਨਾਂ ਦੇ ਫੜ ਲਈਏ ਠੀਕ ਸਾਡਾ ਤਾਂ ਸੌਖਾ ਹੀ ਚੂਹਾ ਜੀ ਉਹ ਸਲਵਾਰ 'ਚ ਵੜਿਆ ਹੋਇਆ ਕੋਈ ਗੱਲ ਨਹੀਂ ਉਹਨੂੰ ਵੀ ਫੜ ਲਾਂਗੇ ਆ ਜਾ ਚਲ ਆ ਜਾ ਫਿਰ ਪਤਾ ਨਹੀਂ ਚੂਹਾ ਕਿੱਥੇ ਕਿੱਥੇ ਉਹਨੂੰ ਚੱਗ ਤੇ ਵੜਦਾ ਨਿਯਮਾ ਉਹ 'ਚ ਵੜਿਆ ਵਾ ਤਾਂ ਸਾਡੀ ਮਰਜ਼ੀ ਕਰਨੀ ਜਿੱਥੇ ਮਰਜ਼ੀ ਮਾਰ ਦੇਵੇ ਚੱਕ ਅੱਬਾ ਤੂੰ ਹੋਸ਼ ਕਰ ਇੱਕ ਵਾਰੀ ਚੂਹਾ ਬਾਹਰ ਆ ਲਵੇ ਇਹਦੀ ਗਿੱਚੀ ਵੇਖੀ ਮੈਂ ਕਿਵੇਂ ਮਰੋੜਦਾ ਗਿਣ ਗਿਣ ਕੇ ਬਦਲੇ ਲੈਣੇ ਨੇ ਇਸ ਚੂਹੇ ਕੋਲੋਂ ਫਿਲਹਾਲ ਤੇ ਉਹ ਚਾਚਾ ਕੋਲ ਬਦਲੇ ਲਈ ਜਾ ਅੰਮਾ ਚੂਹੇ ਮਾਰ ਸਰਕਾਰ ਆ ਗਈ ਨੇ ਅੱਛਾ ਅੱਛਾ ਮਾਰੇ ਮਾਰੇ ਚੂਹਾ ਹਾਂ ਬਈ ਚੂਹਾ ਕਿੱਥੇ ਆ ਇੱਥੇ ਜਿੱਥੇ ਹੱਥ ਹੀ ਹਾਂ ਬੜੀ ਗਲਤ ਜਗ੍ਹਾ ਚੂਹਾ ਵੜ ਗਿਆ ਹਾਂ ਬਈ ਦੱਸ ਚੂਹਾ ਮਰਿਆ ਕਿ ਨਹੀਂ ਮਰਿਆ ਨਹੀਂ ਮਰਿਆ ਉਹ ਇੱਥੋਂ ਵੱਜ ਗਿਆ ਮੈਨੂੰ ਲੱਗਦਾ ਅਗਲੇ ਪੌਂਚੇ ਚ ਵੜ ਗਿਆ ਮੁਸਕਾਨ ਘਰ ਵੱਜ ਕੇ ਜਾ ਆਪਣੀ ਕਾਲੀ ਬਿੱਲੀ ਲੈ ਕੇ ਆ ਇਹਨੀ ਸਲਵਾਰ ਛੜੀਏ ਉਹ ਤੂੰ ਆਪੇ ਫੜ ਕੇ ਬਾਹਰ ਲੈ ਆਏਗੀ ਉਸਤਾਦ ਜੀ ਮੈਂ ਉਹਨੂੰ ਕਿਦੂ ਲੈ ਆਵਾਂ ਤਾਂ ਸੁਬਹ ਹੀ ਨਿਕਲ ਗਈ ਆਏ ਇੱਕ ਤਾਂ ਬਿੱਲੀ ਵੀ ਸਾਡੀ ਲੱਟ ਹੈ ਹੁਣ ਸੱਤ ਬੂਏ ਫਿਰ ਕੇ ਉਸੀ ਮੈਂ ਕਾਕਾ ਬਿੱਲੀ ਵਾਲਾ ਸੌਣ ਛੱਡੋ ਤੇ ਚੂਹਾ ਕਿਸੇ ਹਿਸਾਬ ਨਾਲ ਕੱਢ ਉਹ ਕਿਸੇ ਹਿਸਾਬ ਵਿੱਚ ਹੀ ਆਇਆ ਤਾਂ ਚੂਹਾ ਨਿਕਲਣਾ ਹੈ ਆਏ ਕੌਣ ਹੈ ਤੇ ਕੀ ਲੱਗਦੀ ਹੈ ਤੇਰੀ ਏ ਮੇਰੀ ਧੀ ਏ ਤੋ ਕਾ ਚੂਹਾ ਕੱਢ ਹਾਂਜੀ ਭੈਣ ਸੁਗਰੀ ਇਹ ਕੋੜਾ ਕਿਹੜਾ ਜਿਹੜਾ ਤੇਰੇ ਤੇ ਲੈਣਾ ਮਾਰੀ ਜਾਂਦਾ ਦਿਲ ਨਹੀਂ ਕਰਦਾ ਇਹਦੇ ਤੋਂ ਬੰਦਾ ਕੱਚਾ ਬੇਰ ਲੈ ਖਾ ਲਵੇ ਬੂਤਨੇ ਨਾਲ ਤੋ ਥੋੜਾ ਜਿਹਾ ਸੋਹਣਾ ਹੀ ਹੈ ਸੋਹਣਾ ਲੱਖ ਲਾਣਾ ਤੇ ਫਿਟੇ ਲਾਣਾ ਤੇ ਚੂਹੇ ਵਾਲੇ ਨੇ ਵੇਖੀ ਖੜੀ ਮੈਂ ਤੁਹਾਡਾ ਚੂਹਾ ਨਹੀਂ ਫੜਨਾ ਇਹ ਇੱਥੇ ਹੀ ਰਹੇਗਾ ਚੂਹਾ ਆ ਕਾਰਕੜੀ ਸੀ ਚਮਕਾਦੜ ਦੇ ਮੂੰਹ ਵਾਲੀ ਕੌਣ ਹੈ ਜਿਹੜੀ ਮੇਰੀ ਬੇਇੱਜ਼ਤੀ ਕਰਦੀ ਪਈ ਹੈ ਮੇਰੀ ਸ਼ਾਨ 'ਚ ਗੁਸਤਾਖੀ ਕਰ ਰਹੀ ਹੈ ਹੈਲੋ ਰਮਜੀ ਸਿਆਣੇ ਨਾਲ ਗੱਲ ਕਰਾਓ ਜੀ ਅੱਛਾ ਜੀ ਇਹ ਸਰ ਜੀ ਫੋਨ ਆ ਗਿਆ ਲਵਾਂਗਾ ਮੈਂ ਹੁਣ ਰੇਟ ਵਧਾ ਦਿੱਤਾ ਚੂਹਿਆਂ ਦਾ ਕਿਉਂਕਿ ਮਹਿੰਗਾਈ ਵੱਧ ਗਈ ਹੈ ਨਾਲੇ ਸਨ 2024 ਚੜ ਗਿਆ ਹਾਂ ਬਸ ਠੀਕ ਹੈ ਅਸੀਂ ਕੱਲ ਹੀ ਆ ਕੇ ਤੁਹਾਡੇ ਚੂਹੇ ਫਦਾਂਗੇ ਅਵੇ ਕਾਕਾ 1500 ਰੁਪਈਆ ਲੈਣਾ ਚੂਹੇ ਫੱਦਾਂ ਦਾ ਕਿਤਨੇ ਚੂਹੇ ਫੱਦ ਰਹਿਣਾ ਦਿਹਾੜੀਏ ਚ ਉਹ ਮਾਈ ਚੂਹਿਆਂ ਦਾ ਕੀ ਪੁੱਛਦੀ ਪਈ ਐ ਮੇਰਾ ਕਾਰੋਬਾਰ ਐ ਚੂਹੇ ਫੜਨਾ ਮੈਂ ਚੂਹੇ ਫੜਨਾ ਤਕਰੀਬਨ 1 ਮਹੀਨੇ ਦਾ 1.5 ਲੱਖ ਚੂਹਾ ਮੈਂ ਫੜ ਲੈਣਾ ਹਣੀ ਸੁਗਰੀਆ 1.5 ਲੱਖ ਦੇ ਹਿਸਾਬ ਨਾਲ ਕਿੰਨੇ ਪੈਸੇ ਬਣ ਜਾਂਦੇ ਤੇ ਕਰੋ ਕੀ ਹਿਸਾਬ ਅੰਮਾ ਮੇਰੇ ਤਾਂ ਗਿਣਤੀ ਤੋਂ ਹੀ ਬਾਹਰ ਨੇ ਐਵੇਂ ਸੋਹਣੇ ਸਮਾਂ ਲੈ ਕਿਤਨੇ ਕ ਪੈਸੇ ਬਣਾ ਲੈਣਾ ਮਹੀਨੇ ਦੇ ਉਹ ਮਾਈ 15-20 ਲੱਖ ਰੁਪਈਆ ਮੈਂ ਮਹੀਨੇ ਦਾ ਆਰਾਮ ਨਾਲ ਕਮਾ ਲੈਣਾ ਲੈ ਅੱਲਾ ਖਾਂ ਐਵੇਂ ਕਾਕਾ ਇਨੇ ਪੈਸੇ ਤੋਂ ਕੀ ਕਰਨਾ ਕੋ ਰਨ ਕਾ ਨਹੀਂ ਕੋਈ ਨਾ ਮਾਈ ਮੇਰੇ ਕੋ ਰਨ ਕਨ ਕੋਈ ਨਹੀਂ ਆ ਖੁਸਰਾ ਹੈ ਇਹੋ ਰੋਟੀ ਛੋਟੀ ਪਕਾ ਲੈਂਦਾ ਤੇ ਅਸੀਂ ਰਲ ਕੇ ਖਾ ਲੈਣਾ ਦੂਸਰੀ ਗੱਲ ਮੈਂ ਪੈਸੇ ਜਮ੍ਹਾਂ ਕਰਦਾ ਪਿਆ ਪਾਕਿਸਤਾਨ ਦਾ ਕਰਜ਼ਾ ਮੈਂ ਇਸੇ ਤਰੀਕੇ ਚੂਹੇ ਫੜ ਫੜ ਕੇ ਲਾਉਣਾ ਵੇ ਕਾਕਾ ਪਾਕਿਸਤਾਨ ਦਾ ਕਰਜ਼ਾ ਨੇ ਕਿ ਰਾਣ ਦੇ ਅਰੀ ਸ਼ਾਦੀ ਕਰ ਲੈ ਤੇ ਘਰ ਵਸਾ ਤੇ ਮੁੜ ਪਿੱਛੇ ਕਰਦਾ ਲੈਂਦਾ ਵੱਤੀ ਅੰਮਾ ਹਾਂ ਮੈਂ ਚੂਹੇ ਫੱਦਣ ਵਾਲੇ ਨਾਲ ਜਾਵਣਾ ਲੱਖ ਲਾਨਾ ਤਾਈ ਬਕਵਾਸ ਕੀਤੀ ਹੈ ਉਹ ਤੇਰੀ ਸਮਝ ਚ ਨਹੀਂ ਆਈ ਮੈਨੂੰ ਤੂੰ ਪਸੰਦ ਨਹੀਂ ਹੈ ਤੇਰਾ ਤਾਂ ਮੂੰਹ ਆਈ ਹੈ ਜਿਵੇਂ ਕੀੜੇ ਵਾਲੀ ਬੱਕਰੀ ਹੁੰਦੀ ਹੈ ਮੈਂ ਇਹਦੇ ਨਾਲ ਪਿਆਰ ਕਰਸਾਂ ਇਹਦੇ ਨਾਲ ਇਸ਼ਕ ਕਰਸਾਂ ਮੁਰਸ਼ਾਦੀ ਕਰਸਾਂ ਦੇ ਅਕੇ ਰਿਸ਼ਤੇ ਬਾਰੇ ਗੱਲ ਵਾ ਪਹਿਲੇ ਮੇਰਾ ਚੂਹਾ ਕੱਢੋ ਤੇਰਾ ਚੂਹਾ ਇਸ ਤਰੀਕੇ ਨਹੀਂ ਕੱਢਣਾ ਪਹਿਲੇ ਮੇਰੀ ਸ਼ਾਦੀ ਹੋਏਗੀ ਢੋਲ ਵੱਜੇਗਾ ਇਹ ਚੂਹਾ ਤੇਰਾ ਨਿਕਲ ਕੇ ਬਾਹਰ ਇੱਥੇ ਨੱਚੇਗਾ 4 ਰੁਪਏ ਲੈ ਕੇ ਵਗ ਜਾਏਗਾ ਤੇ ਭਾਈ ਇਹ ਚੂਹਾ ਮਹਿਕ ਮਲਕ ਨਹੀਂ ਜਿਹੜੀ ਨੱਚ ਕੇ ਤੇ ਚਲੀ ਜਾਏਗੀ ਉਹ ਭੈਣ ਮੇਰੀ ਇਹ ਕੀ ਕੀਤੀ ਜਾਂਦੀ ਹੈ ਮੇਰੀ ਭਣੇਈ ਦਾ ਰਿਸ਼ਤਾ ਚੂਹਾ ਫੜੋ ਨਾਲ ਨਾ ਦਿੱਤੀ ਜਾਂਦੀ ਓਏ ਅੰਮਾ ਕੋਈ ਵੇਖ ਸੋਚ ਤੇ ਗੱਲ ਕਰ ਜੇ ਮੇਰੀ ਭੈਣ ਦੀ ਸ਼ਾਦੀ ਕਰਨੀ ਹੈ ਉਹਦੀ ਸ਼ਕਲ ਵੇਖ ਕੇ ਸੂਰਤ ਵੇਖ ਕੇ ਕੀ ਫੈਸਲਾ ਕਰਦੀ ਪਈ ਹੈ ਤੂੰ ਉਹਦੀਆਂ ਕਮਾਈਆਂ ਵੇਖ ਹਾਂ ਹੈ ਵੇ ਪਰ ਆਈ ਤੇ ਦੀਆਂ ਵੇ ਨਾ ਤੂੰ ਮੈਨੂੰ ਦੱਸ ਮੇਰੇ ਨਾਲ ਸ਼ਾਦੀ ਕਰਨੀ ਹੈ ਕਿ ਨਹੀਂ ਕਰਨੀ ਹਾਂ ਤੇਰੇ ਨਾਲ ਸ਼ਾਦੀ ਨਹੀਂ ਕਰਨੀ ਮੈਂ ਇਹਦੇ ਨਾਲ ਸ਼ਾਦੀ ਕਰਨੀ ਹੈ ਹਣ ਮਿਲਾ ਛੱਡ ਕੀ ਮੈਂ ਗੈਰਤੀ ਕੀਤੀ ਗਲੋਤੀ ਹੈ ਗਈ ਹੈ ਅਕਲ ਨੂੰ ਹੱਥ ਮਾਰ ਇਹ ਕਹੀ ਅਕਲ ਨੂੰ ਹੱਥ ਮਾਰ ਮੈਂ ਸ਼ਾਦੀ ਦੀ ਗੱਲ ਕਰਦੀ ਪਈ ਹਾਂ ਤੇ ਤੂੰ ਕਿਉਂ ਨਹੀਂ ਮੈਨੂੰ ਕਰਨ ਦਿੰਦੀ ਪਈ ਉਹ ਮੈਨੂੰ ਪਸੰਦ ਕੀਤੀ ਗਲੋਤਾ ਉਹ ਮੈਂ ਨਾਲ ਸ਼ਾਦੀ ਕਰਨਾ ਚਾਹਦਾ ਤੂੰ ਵਿਚਲਾ ਸੰਗਟਾ ਨਾ ਆੜਾ ਪਿਟਾ ਉਹ ਤਾਂ ਬੇਵਕੂਫ ਹੈ ਜਿਹੜਾ ਤੈਨੂੰ ਪਸੰਦ ਕੀਤਾ
ਕੀਤੀ ਖੜੋਤਾ ਹੈ ਮੈਂ ਬਿਡਾਵਿਆ ਤੂੰ ਕੋਈ ਅਕਲ ਕਰ ਉਹਦਾ ਮੂੰਹ ਵੇਖ ਕੇ ਪਸੰਦ ਕੀਤੀ ਖੜੋਤਾ ਨੀਰੀ ਮੂੰਹ ਤੇ ਬੇਸ ਥੱਪੀ ਖੜੀ ਹੈ ਹੈ ਨੇ ਮੂੰਹ ਤੇ ਬੇਸ ਲਾਈ ਖੜੋਤੀ ਹੈ ਐਵੇਂ ਬਕਵਾਸ ਕੀਤੀ ਜਾਂਦੀ ਹੈ ਆ ਵੇਖ ਚਿੱਟੀਆਂ ਉਹਦੇ ਹੱਥ ਵੇਖ ਤੇ ਮੇਰੇ ਹੱਥ ਵੇਖ ਉਹਦੇ ਤਾਂ ਹੱਥ ਵੀ ਚਿੱਟੇ ਤੇਰੇ ਤਾਂ ਸਿਰਫ ਦੰਦ ਹੀ ਚਿੱਟੇ ਅਲੰਤੀਆ ਤੂੰ ਚੁੱਪ ਕਰ ਜਾ ਅੱਜ ਬੈਣ ਨਾਲ ਮੈਂ ਆਪੇ ਗੱਲ ਕਰ ਲੈਨੀ ਆ ਬੈਣ ਸੁਗਰਾ ਤੂੰ ਕਿਸੇ ਕੁੰਮੇ ਫੱਦਾਂ ਵਾਲੇ ਨਾਲ ਵਿਆਹ ਕਰ ਲਵੀਂ ਤੇ ਚੂਹੇ ਫੱਦਾਂ ਵਾਲੇ ਨਾਲ ਮੈਨੂੰ ਕਰਨ ਦੇ ਆਪਾਂ ਦੋਵਾਂ ਬਣਾ ਚ ਕੋਈ ਫਰਕ ਹੈ ਕਾਲੀ ਜਿੰਨੀਆਂ ਬੜਾ ਫਰਕ ਹੈ ਤੂੰ ਆਦੀ ਮਾਤ ਗਈ ਤੇ ਮੈਂ ਆਦੇ ਪਿਓ ਤੇ ਗਈਆਂ ਮੈਨੂੰ ਇਹ ਘਰ ਵਸਾਉਂਦੇ ਤੇ ਮੇਰੀ ਜਾਨ ਛੱਡ ਮੈਨੂੰ ਇਹ ਪਸੰਦ ਆਇਆ ਖਲੋਤਾ ਇਹਦੀ ਜਾਨ ਮੈਂ ਕੋਈ ਨਹੀਂ ਛੱਡਣੀ ਜਿੰਨੀ ਜ਼ਿਕਰ ਪਰਨੀ ਜੀ ਉਸ ਨਾਨੀ ਦਾ ਮੈਂ ਘੋਟ ਕੇ ਮਾਲ ਛੱਡਣਾ ਨਾ ਤੂੰ ਲੈਸੇ ਤੇ ਨਾ ਮੈਂ ਲੈਸਾਂ ਐਂ ਨਾ ਕਰੋ ਮੈਨੂੰ ਇਦਾਂ ਹੀ ਜਾਵਣ ਦੇ ਤੇਰੇ ਕੋਲ ਤਾਂ ਵੈਸੇ ਮੈਨੂੰ ਡਰ ਲੱਗਦਾ ਤੂੰ ਤਾਂ ਮੇਰੇ ਨਾਲ ਉਹ ਹਸ਼ਰ ਕੀਤੀ ਖੁੱਤੀ ਜਿਹੜੀ ਮੈਂ ਚੂਹੇ ਨਾਲ ਕਰਨਾ ਤੂੰ ਪਰੇਸ਼ਾਨ ਨਾ ਹੋ ਇਹ ਬਸ ਹਸ਼ਰ ਹੀ ਕਰਨ ਜੋਗੀ ਹੈਗੀ ਹੋਰ ਇਹ ਤੈਨੂੰ ਕੁਛ ਵੀ ਨਹੀਂ ਆ ਸੁਗਰੀ ਮੈਨੂੰ ਤਾਂ ਨੇ ਨਾ ਮਾਲ ਹੁਣ ਮੇਰੇ ਕਾਬੂ ਚੜਿਆ ਖਲੋਤਾ ਮੈਂ ਭੂਤਰਿਆਂ ਨੂੰ ਸਾਧ ਲਿਓ ਸਾ ਤੇਰੇ ਆਸ਼ਿਕ ਨੂੰ ਤਾਂ ਇੱਥੇ ਆਏ ਸੇ ਫਿਰ ਸਾਰਿਆਂ ਦੇ ਸਾਹਮਣੇ ਆ ਅੱਗ ਵਿਖਾ ਲ ਅੰਮਾ ਅੰਮਾ ਤੈਨੂੰ ਕਈ ਬਲਾ ਪਈ ਖੜੀ ਹੁਣ ਜਲਦੀ ਨਾਲ ਮੇਰੇ ਦੇਹ ਰੱਖੋ ਤੇ ਮੇਰਾ ਵੀ ਨਿਕਾਹ ਕਰੋ ਇਹਨਾਂ ਦਾ ਤਾਂ ਕਿਰਾਏ ਯਾ ਮੁੱਕ ਲਵੇ ਤੇ ਇੰਨੀ ਡੋਲੀ ਚ ਗੱਤ ਲੈਸਾਂ ਇਹਨਾਂ ਦਾ ਤਾਂ ਰੋਲਾ ਨਹੀਂ ਮੁੱਕਦਾ ਮੇਰੀ ਭੈਣ ਮੇਰਾ ਰੋਲਾ ਤਾਂ ਮੁੱਕਾ ਮੁਕਾਇਆ ਮੈਂ ਤਾਂ ਆਦ ਬੰਦਾ ਲਈ ਖੜੀ ਆ ਇਹ ਰੋਲਾ ਮੁੱਕਾ ਨਹੀਂ ਰੋਲਾ ਤੇ ਹੁਣ ਪੈਸੇ ਮੈਂ ਬੂਤਰੇ ਨੂੰ ਸਾਧ ਕੇ ਲਾਉਣੀ ਆ ਤੇਰੇ ਆਸ਼ਕ ਨੂੰ ਮੇਰੇ ਪਰੋਂ ਭਾਵੇਂ ਬੂਤਰੇ ਦੇ ਪਿਓ ਨੂੰ ਸੱਦੀ ਲਿਆ ਮੈਨੂੰ ਡਰ ਡੁਰ ਕੋਈ ਨਹੀਂ ਹੈ ਮੈਂ ਹੁਣੇ ਸਾਧ ਕੇ ਲਾਉਣੀ ਆ ਵੇਖ ਤੈਨੂੰ ਕਿਵੇਂ ਛੱਡਦੀ ਲਗੀ ਜਾ ਮਾਈ ਮੈਨੂੰ ਲੱਗਦਾ ਤੇਰੀ ਆ ਧੀ ਜਿਹੜੀ ਹੈ ਨਾ ਤੇਰੀ ਉਸ ਧੀ ਦੇ ਅੱਗੂ ਚਾਹ ਕੇ ਰੋਟੀ ਵੀ ਖਾਂਦੀ ਉਸ ਇਹ ਹਲਕੀ ਹੋਏ ਖੋਤੀ ਆਦੀ ਗੁਣਾ ਤਾਂ ਸਿਆਪੇ ਖੜੀ ਏ ਇੰਦੇ ਚੂਹਾ ਹਲਕਾ ਹੋਇਆ ਖੋਤਾ ਨਹੀਂ ਵੇ ਭਾਈ ਤੂੰ ਭਾਵੇਂ ਸ਼ਾਦੀ ਕਰਾਈ ਤੇ ਭਾਵੇਂ ਮੰਗਣੀ ਕਰਾਈ ਵਾਸਤਾ ਹੀ ਖੁਦਾ ਦਾ ਮੇਰੇ ਬੰਦੇ ਦਾ ਚੂਹਾ ਕੱਢ ਦੇ ਜੇਤੀ ਤਾਈ ਮੇਰੀ ਗੱਲ ਅੰਨੇ ਬੰਨੇ ਨਾ ਨਾ ਲੱਗੀ ਉਤਨੀ ਚਿਹਰੇ ਨੂੰ ਫੜਕਣ ਦਿਓ ਤੇਰੀ ਗੱਲ ਅੰਨੇ ਤਾਂ ਲੱਗ ਸਕਦੀ ਬੰਨੇ ਨਹੀਂ ਲੱਗਦੀ ਆ ਥੋੜੀ ਦੇਰ ਪਹਿਲੇ ਤੂੰ ਆਦੀ ਭੈਣ ਦੇ ਕੰਨ ਭਰੀ ਜਾਨੀ ਐ ਆਖਦੀ ਪਈ ਕੋੜਾ ਕਿੱਡਾ ਹੈ ਇਹਦੇ ਹੱਥੋਂ ਬੇਰ ਲੈ ਕੇ ਨਹੀਂ ਖਾਉਣ ਦੇਲ ਕਰਦਾ ਹੁਣ ਤੂੰ ਮੇਰੇ ਤੇ ਆਸ਼ਕ ਹੋਈ ਖੋਤੀ ਐ ਓਏ ਇਹ ਗੱਲ ਤਾਂ ਆਦੀ ਭੈਣ ਨੂੰ ਮੈਂ ਕੀਤੀ ਐ ਵੀ ਇਹਦਾ ਦਿਲ ਚੱਲ ਜਾਸੀ ਪਰ ਉਹ ਤਾਂ ਪੱਕੀ ਹੋ ਗਈ ਤੇ ਖੜਾ ਕਿਵੇਂ ਨੇ ਬੇਸ਼ਰਮ ਬੇਗਾਨੇ ਬੰਦੇ ਦਾ ਗਲਮਾ ਫਾੜ ਕੇ ਖੜੀ ਹੋਈ ਏ ਮੇਰੀ ਮਾਂ ਮੇਰੇ ਭਾਵੇਂ ਤੋਂ ਐਡਾ ਐਡਾ ਟੋਟੇ ਕਰਾਇਆ ਚਾ ਮੈਂ ਇਹ ਗਲਮਾ ਕੋਈ ਨਹੀਂ ਛੱਡਣਾ ਏ ਮੇਰੇ ਹੱਥ ਤੇ ਦੇਖ ਜ਼ਬਾਨ ਮਰੇਦੀ ਇਹ ਰਨ ਰਨ ਵੇਰੀ ਖੜੀ ਸਾਥੂ ਵਾਧੂ ਹੋਈ ਪਈ ਤੇਰਾ ਚੂਹਾ ਤਾਂ ਮੈਨੂੰ ਵੀ ਚੱਕ ਵਾਟ ਲੈ ਗਿਆ ਐ ਥਾਈ ਬੈਠਾ ਰਾ ਚੌਕ ਕਰ ਜਿਹੜੀ ਹੈ ਨਾ ਬਿੱਲੋ ਉਹਦੀ ਸ਼ਕਲ ਤੇ ਮੈਂ ਥੂਕ ਥੂਕ ਕਰੇਨਾ ਇਹ ਅਸਲ ਪਿਆਰ ਤੇ ਸ਼ਮੀਮੀ ਮੈਂ ਤੇਰੇ ਨਾਲ ਕਰੇਨਾ ਲੱਖ ਲਾਂ ਤੇ ਤੇਰੇ ਤੇ ਵੀ ਤੇ ਬਿੱਲੋ ਤੇ ਵੀ ਪਿਆਰ ਤਾਂ ਬੜਾ ਗੂੜਾ ਤੁਸੀਂ ਪਾਈ ਖਲੋਤੇ ਨੇ ਬਗੈਰ ਤਾਂ ਹੋ ਕੇ ਤੁਸੀਂ ਇਸ਼ਕ ਨੂੰ ਵੀ ਲੀਕ ਲਾਈ ਖਲੋਤੇ ਨੇ ਦੋਵੇਂ ਜਣੇ ਕੀ ਅਸੀਂ ਲੀਕ ਲਾ ਲਈਏ ਯਕਦਮ ਅੰਦੇ ਮੈਂ ਤੋਂ ਡਰਾ ਦਿੱਤਾ ਮੈਂ ਤਾਂ ਡਰ ਗਿਆ ਮਖਾ ਮੇਰਾ ਪਿਓ ਆ ਗਿਆ ਹਾਂ ਪਿਓ ਆ ਗਿਆ ਲੋਕੀ ਤਾਂ ਦੀ ਧਾੜ ਦੇ ਵਿੱਚੋਂ ਕਿਸੇ ਨੂੰ ਤੂੜੀ ਨਹੀਂ ਚਾਵਣ ਦੇਦੇ ਤੂੰ ਆਦੀ ਮਸ਼ੂਕ ਅਗਾ ਦਿੰਦਾ ਪਿਆ ਉਹ ਕਿਹੜੀ ਮਸ਼ੂਕ ਬਿੱਲੋ ਰਾਣੀ ਉਹਨੂੰ ਹੁਣ ਭਰਾਂ ਜਾਵਣ ਦੇ ਇਹਦੇ ਸ਼ਮੀਮੀ ਵਾਲ ਮੇਰਾ ਹੱਥ ਪੈ ਗਿਆ ਹੁਣ ਉਹਦੇ ਨਾਲ ਪਰਨੀਸਾ ਮੇਰਾ ਭਰਾ ਤੈਨੂੰ ਵਾਲੀ ਸ਼ਮੀਮੀ ਦਾ ਪਤਾ ਨਹੀਂ ਹੈਗਾ ਐਡੀਆਂ ਐਡੀਆਂ ਆਸੇ ਦਰਾਲ ਕੇ ਖੇਲਦੀਆਂ ਆਸੇ ਹੁੰਦੀਆਂ ਆਤਾਂ ਦਾ ਮੈਨੂੰ ਸਾਰਾ ਪਤਾ ਹੈਗਾ ਉਹਦੀ 500 ਜਗ੍ਹਾ ਤੇ ਸੈਟਿੰਗ ਹੈਗੀ ਹੈ ਮੇਰੇ ਕੋਲ ਪੁੱਛ ਤੂੰ ਐਵੇਂ ਉਹਦੇ ਤੇ ਢੁੱਲਿਆ ਪਿਆ ਹੈਗਾ ਥੋੜੀ ਜਿਹੀ ਚਿੱਟੀ ਹੈ ਤਾਂ ਅੱਛਾ ਯਾਨੀ ਕਿ ਬੇਵਫਾ ਔਰਤ ਹੈ ਬੇਵਫਾ ਹੈ ਉਹ ਤਾਂ ਸਿਰਫ ਮਾਲ ਖਾਂਦੀ ਹੈਗੀ ਹੈ ਨਾ ਨਾ ਮਾਲ ਮੂਲ ਮੈਂ ਉਹਨੂੰ ਕੋਈ ਨਹੀਂ ਖਵਾਉਣਾ ਮੋੜ ਤੇਰਾ ਕੀ ਦਿਲ ਮੰਨਦਾ ਉਸੇ ਬਿੱਲੋ ਨਾਲ ਟੰਗ ਫੇਟ ਕਰ ਹਾਂ ਬਿੱਲੋ ਨਾਲ ਜਾ ਕੇ ਨਾ ਉਹਦੇ ਨਾਲ ਸ਼ਾਦੀ ਦੀ ਗੱਲ ਕਰ ਹੁਣੇ ਤਾਂ ਹੁਣੇ ਮੇਰੇ ਪਾ ਨੂੰ ਕਾ ਪੜ ਲੈ ਮੈਂ ਆਦੀ ਮਾਂ ਨੂੰ ਮਨਾ ਲਈ ਸਾਂ ਕੀ ਤੈਨੂੰ ਇਹ ਗੱਲ ਬੁਰੀ ਨਾ ਲੱਗੇ ਤੇ ਕਰ ਲਵਾਂ ਹੈ ਕਿ ਗੱਲ ਨਹੀਂ 100 ਗੱਲਾਂ ਕਰ ਤੇ ਜੰਮ ਜੰਮ ਕਰ ਨਾਲੇ ਹੁਣ ਤੂੰ ਮੇਰਾ ਬਣਵਈਆ ਬਣ ਜਾਣਾ ਉਹ ਬਣਵਈਏ ਨੂੰ ਪਰਾਂ ਗੋਲੀ ਮਾਰ ਡਾਇਰੈਕਟ ਤੂੰ ਆਪ ਦੇ ਘਰ ਵਾਲਾ ਬਣਾ ਲਾ ਬਿੱਲੋ ਹੀ ਉਵੇਂ ਦੀ ਉਹ ਦੁਸ਼ਮੀਮੀ ਉਵੇਂ ਦੀ ਤੂੰ ਕੋਈ ਸਾਫ ਸੁਥਰੀ ਹੈ ਵੇਖੀ ਨਾ ਬਿੱਲੋ ਨਾਲ ਤੂੰ ਸ਼ਾਦੀ ਕਰ ਲੈ ਮੇਰੀ ਭੈਣ ਹੈਗੀ ਹੈ ਜੋ ਮੈਂ ਤੇ ਨਾਲ ਨਿਕਾਹ ਕਰਾਂ ਨਾ ਜੇ ਸ਼ਾਦੀ ਕਰਾਂ ਤੇ ਮੇਰੀ ਭੈਣ ਦਾ ਦਿਲ ਟੁੱਟ ਜਾਸੀ ਤੇ ਮੈਂ ਆਉਂਦੀ ਜਾਂਦੀ ਰਾਸ ਆਪਣੀ ਗੱਪ ਛਪ ਆਉਂਦੀ ਰਾਸੀ ਅੱਛਾ ਇਸ ਗੱਲ ਤੂੰ ਵੱਜੀ ਨਾ ਆਉਂਦੀ ਜਾਂਦੀ ਰਵੀ ਹਾਂ ਤੇ ਹੁਣੇ ਜਾ ਕੇ ਬਿੱਲੋ ਨਾਲ ਨਿਕਾਹ ਪੜ ਚੱਲ ਚੱਲ ਵੇ ਇੱਕ ਤੇਰਾ ਪਿਆਰ ਮੈਨੂੰ ਮਿਲਿਆ ਮੈਂ ਦੁਨੀਆ ਤੋਂ ਹੋਰ ਕੀ ਲੈਣਾ ਤੂੰ ਐ ਧਰਤੀ ਸੜਦੀ ਬਲਦੀ ਮੈਂ ਹਾਂ ਬੱਦਲ ਬੇਪਰਵਾਹ ਦਿਲ ਦੀ ਨਗਰੀ ਮਿੰਤਾ ਕਰਦੀ ਮੇਰੇ ਦੇਸ਼ ਵਿੱਚ ਵਸਦਾ ਜਾ ਇਸ ਦੇਸ਼ ਵਿੱਚ ਨਹੀਂ ਵਸੇਗਾ ਹੁਣ ਇਸ ਦੇਸ਼ ਵਿੱਚ ਵਸੇਗਾ ਜਿਹੜਾ ਇੱਥੇ ਖਲੋਤਾ ਹੋਇਆ ਦੇਸ਼ ਆ ਗਿਆ ਮੇਰਾ ਦੇਸ਼ ਵੇ ਦਿਲ ਨਾ ਤੋੜੀ ਪਰਦੇਸਣ ਦਾ ਕੀ ਮੁੱਲ ਲੈਣੇ ਰਾਜ ਵੇਖਣ ਦਾ ਮੁੱਲ ਕੋਈ ਲੈਣਾ ਚਾਹਮ ਚਿੱਠੀ ਤੂੰ ਮੇਰੀ ਜਾਨ ਛਡਾ ਵੇ ਇਹੋ ਜੀਆਂ ਗੱਲਾਂ ਨਾ ਕਰ ਕਿਸੇ ਦੀ ਹਾ ਪੈ ਜਸੇ ਮੈਂ ਤੇ ਤੇਰੇ ਇਸ਼ਕ ਵਿੱਚ ਮਥਾ ਥਈਆ ਥਈਆ ਹੋਈ ਖਲੋਤੀ ਤੂੰ ਥਾ ਥਈਆ ਹੋਈ ਖਲੋਤੀ ਮੈਨੂੰ ਲੱਗਦਾ ਕਿਸੇ ਮਿਰਾਸੀਆਂ ਦੇ ਘਰ ਤਾਂ ਨਹੀਂ ਜੰਮੀ ਹੈ ਨਹੀਂ ਭੂਤ ਨੇ ਕੋ ਗੈਰਤ ਕਰ ਲਾ ਬਿੱਲੋ ਜੀ ਕਿਉਂ ਇਸ ਡੱਡੀਆਂ ਖਾਉਣ ਵਾਲੇ ਕਾਲੇ ਸਾਹਿਬ ਨੂੰ ਜੋ ਟੋਏ ਕਲੀਏ ਇਦੇ ਹੀਰਾ ਆਇਆ ਖਲਾ ਮੇਰੇ ਵੱਲ ਤਵੱਜੋ ਕਰ ਆ ਤੇਰਾ ਪਿਆਰ ਆਇਆ ਖਲੋਤਾ ਜਿੰਦ ਨਾਲ ਨਸਵਈਏ ਹਾਂ ਆ ਹੀਰਾ ਮੰਡੀ ਦਾ ਹੀਰਾ ਆਇਆ ਖਲੋਤਾ ਇਹਦੇ ਲਈ ਤਵੱਜੋ ਕਰ ਤੂੰ ਚੁੱਪ ਕਰ ਜਾ ਮੇਰਾ ਸਨਮ ਇਹ ਮੇਰਾ ਮਾਮਲਾ ਹੈ ਮੈਂ ਆਪੇ ਨਿਬੇੜ ਲਈ ਸਾਂ ਬੈਣ ਸੁਗਰਾ
ਇਹ ਜੇ ਨਜੋ ਟੋਈ ਖਲੀਏ ਤੇ ਖਲੋਤਾ ਰਾਮ ਦੇ ਤੂੰ ਮੇਰੇ ਨਾਲ ਚੱਲ ਆਪਾਂ ਸਿੱਧਾ ਚੱਲਨੇ ਅਦਾਲਤਾਂ 'ਚ ਉੱਥੇ ਨਿਕਾਹ ਠੁਕੇਨੇ ਅਸੀਂ ਬਕਵਾਸ ਬੰਦ ਕਰ ਮੈਂ ਉੱਥੇ ਤੈਨੂੰ ਕੀ ਆਖ ਕੇ ਆਈ ਆ ਲੱਖ ਦੀ ਲਾਨਾ ਤਾਈ ਮਾਰਨੀ ਆ ਦੇ ਮੂੰਹ ਤੇ ਚਾੜ ਤੇ ਖੋਤੇ ਦੰਦ ਕਰ ਦੇ ਉੱਥੇ ਦਾ ਦੇ ਪਿਆਰ ਦੀ ਵਿਗਾ ਪਾਈ ਖੋਤੀ ਜਾਂਦੇ ਨਾਲ ਤੂੰ ਕੀ ਆਨੀ ਅੰਮਾ ਇਹਨਾਂ ਦਫਾ ਕਰ ਤੇ ਮੇਰਾ ਨਿਕਾਹ ਕਰ ਮੇਰੇ ਨਿਕਾਹ ਕਰ ਤੇਰਾ ਵੀ ਹੋ ਜਾਂਦਾ ਘਾਲੀ ਪਈ ਖੋਤੀ ਹੁੰਦਾ ਤੇ ਮੈਂ ਕਰ ਲਵਾਂ ਉਹ ਮੈਨੂੰ ਸਮਝ ਨਹੀਂ ਆਉਂਦੀ ਆਇਆ ਤੂੰ ਚੂਹਾ ਕੱਢਣੇ ਤੇ ਲੈਂਦਾ ਰਿਸ਼ਤੇ ਬਣਾ ਉਹ ਪਹਿਲਾਂ ਚੂਹਾ ਕੱਢ ਦਲੀਲ ਦੇ ਬੱਚੇ ਆ ਉਹ ਤੇਰਾ ਚੂਹਾ ਕਿਵੇਂ ਕੱਢਾਂ ਪਹਿਲੇ ਇਸ ਚੂਹੀ ਤੂੰ ਤੇ ਜਾਨ ਛੁੱਟ ਲਵੇ ਮੇਰੀ ਚੂਹੀ ਨਹੀਂ ਤੇਰੀ ਜਾਨ ਛੱਡਦੀ ਜਿੰਨੀ ਚਿਕਰ ਚੂਹੇ ਮਾਰਨ ਵਾਲਿਆਂ ਨੂੰ ਲੈ ਨਹੀਂ ਸਕਦੀ ਮੈਨੂੰ ਲੱਗਦਾ ਮੈਂ ਤੈਨੂੰ ਕੁੜੱਕੀਏ ਚ ਦੇ ਦੇਣਾ ਕੋਈ ਗੱਲ ਨਹੀਂ ਚੰਗਾ ਸੁਗਰਾ ਮੈਂ ਮੁੜ ਚੱਲਣਾ ਹਾਲੇ ਵੀ ਟਾਈਮ ਜਾ ਕੇ ਸ਼ਮੀਮੀ ਨਾਲ ਕੋ ਸੈਟਿੰਗ ਕਰੇਨਾ ਉਹ ਬੂਤਨਾ ਬੇਵਕੂ ਬਣਿਆ ਖਲੋਤਾ ਹੈਗਾ ਇਸ਼ਕ ਨੂੰ ਲੀਕ ਲੱਗੇ ਪਿਆ ਕਿ ਪੂਰੇ ਪਿੰਡ ਦੇ ਵਿੱਚ ਤੇਰਾ ਮਜ਼ਾਕ ਬਣ ਜਾਸੀ ਕਿ ਬੂਤਰੇ ਦੀ ਬਛੂਕ ਅਗਾ ਕਿਸ ਨਾਲ ਸ਼ਾਦੀ ਕਰ ਲਈ ਹੈਗੀ ਹੈ ਤੂੰ ਤਾਂ ਚੰਗਾ ਵਾਲਾ ਬੰਦਾ ਹੈਗਾ ਤੇਰੀ ਠੋਕ ਠਾਮ ਹੈਗੀ ਪੂਰੇ ਪਿੰਡ ਦੇ ਵਿੱਚ ਤੈਨੂੰ ਲੈ ਕੇ ਜਾ ਇੱਥੋਂ ਬਾਤ ਬਾਤ ਖੇਚਲ ਜਾਓ ਐਵੇਂ ਲਾ ਜਾਵਾਂ ਜੋ ਟੋ ਨੋਈ ਖਲੀ ਦਿੰਗੀ ਫਾਸ ਕਦਾ ਬਲ ਜਾਵਾਂ ਉਹ ਕੋਈ ਗੱਲ ਨਹੀਂ ਪਿਆਰ ਹੈ ਚਖਰਾ ਦੱਸ ਉਹਦਾ ਕੀ ਹਾਲ ਹੈ ਅੱਛਾ ਬਿੱਲੋ ਬੇਵਫਾ ਨਾ ਬਾਣ ਲਾਜਪਾਲ ਬਾਣ ਆ ਜੱਟ ਪਹਿਲੇ ਤੂੰ ਕਿਵੇਂ ਕਸਮਾਂ ਚਾਹੀਆਂ ਬੂਤਣਾ ਮੈਂ ਮਾਰ ਸਕਨੀ ਆ ਤੈਨੂੰ ਛੱਡ ਨਹੀਂ ਸਕਦੀ ਹੁਣ ਯਕਦਮ ਫਿੱਟੀ ਖਲੀ ਆ ਹਾਂ ਮੇਰੀ ਭੈਣ ਮੈਂ ਤੇਰਾ ਸਾਥ ਪੂਰਾ ਦੇਸਾ ਹੋਂ ਤੇ ਨਾਲ ਨਸ ਜਾ ਕੋਈ ਵੀ ਕੋਈ ਗੱਲ ਨਹੀਂ ਕਰਦਾ ਤੂੰ ਚੁੱਪ ਕਰ ਮੇਰੀ ਭੈਣ ਗਣੀਆਂ ਨਸੀਤਾ ਨਾ ਕਰ ਬੂਤਣਾ ਦੋ ਤੇ ਰਨ ਫਿੱਟਣ ਲੱਗਿਆ ਪਤਾ ਕੋਈ ਨਹੀਂ ਲੱਗਦਾ ਤੂੰ ਚੁੱਪ ਕਰਕੇ ਵਗ ਜਾ ਜਿਹੜੀਆਂ ਗੱਲਾਂ ਆਪਣੀਆਂ ਭੈੜੇ ਹੋ ਗਈਆਂ ਉਹ ਜਿੱਦੂ ਦੀਆਂ ਉਦਾਈ ਗਈਆਂ ਹੁਣ ਮੇਰਾ ਯਾਰ ਆ ਮੈਨੂੰ ਮਾਫੀ ਦੇ ਦਿਓ ਕਿਸੇ ਸੂਰਤ ਜਨਾਬ ਮਾਮਾ ਮੈਂ ਤਾਂ ਐਂ ਮਹਿਸੂਸ ਪਿਉਂਦਾ ਜਿਵੇਂ ਤੂੰ ਕੰਜਰ ਜਿਹਾ ਬਣਿਆ ਖੜੋਤਾ ਮੈਂ ਪੁੱਤਰ ਕੰਜਰ ਨਹੀਂ ਬਣਿਆ ਖੜਾ ਮੇਰੀਆਂ ਭੈਣ ਬਣੀਆਂ ਮੈਂ ਤਾਂ ਬਰਦਾਸ਼ਤ ਕਰ ਜਾਸਾਂ ਉਹ ਤੇਰੀਆਂ ਭੈਣਾਂ ਨੂੰ ਤੂੰ ਹੀ ਗੈਰਤ ਕਰ ਅੱਛਾ ਗਿਆ ਮਾਰ ਕੇ ਬਿੱਲੇ ਦੇ ਮੂੰਹ ਉੱਤੇ ਤੂੰ ਡਰਦਾ ਖਾਂ ਅੰਮਾ ਮੇਰੀ ਗੈਰਤ ਤਾਂ ਪਹਿਲੇ ਲਲਕਾਰੇ ਮਾਰਦੀ ਖਲੋਤੀ ਸਿਰਫ ਤੇਰੇ ਆਰਡਰ ਦਾ ਇੰਤਜ਼ਾਰ ਆ ਜਾ ਫੜ ਲੈ ਮਣ ਉਹਨੂੰ ਇਹਨੂੰ ਮੈਂ ਪੁੱਛ ਲੈਣਾ ਮੇਰਾ ਗੁਨਾਹ ਮੈਨੂੰ ਹੱਥ ਨਾ ਪਹਿਲਾਈ ਮੈਂ ਇਹਦੇ ਨਾਲ ਹੱਥ ਸ਼ਰਾ ਕਰਦੀ ਪਈ ਆ ਕੋਈ ਗੁਨਾਹ ਨਹੀਂ ਕਰਦੀ ਓਏ ਹੱਥ ਸ਼ਰਾ ਇਹਦੇ ਨਾਲ ਨਹੀਂ ਕਰਨਾ ਹੀ ਹੋਵੇ ਤੇਰਾ ਮੁਕਾਲਾ ਉਹਦੇ ਨਾਲ ਕਰਨਾ ਹੀ ਉੱਧਰ ਦਫਾ ਹੋ ਐਰੇ ਇੱਧਰ ਦਫਾ ਆਵਾ ਇਹਦੇ ਨਾਲ ਤੂੰ ਜਾਣਾ ਹਾਂ ਇੱਧੇ ਮੈਂ ਇੱਧੇ ਖਲੋ ਪਹਿਲਾਂ ਦੂਰ ਹੋ ਕੇ ਖੜਾ ਮੈਂ ਕੋਈ ਇਹਦੇ ਨਾਲ ਜਾਣਾ ਜੂਣਾ ਕਿਉਂ ਮੇਰੇ ਚ ਬੋਮ ਦੀ ਤੈ ਤੇਰੇ ਚ ਬੋਮ ਦੀ ਸੁਗਰੀ ਬੰਦਾ ਬਣ ਜਾ ਹੱਥ ਨਾ ਉਹਦਾ ਫੱਦੀ ਪਈ ਤੂੰ ਮੇਰਾ ਫਾਦਲਾ ਮੈਂ ਨਹੀਂ ਤੇਰਾ ਹੱਥ ਫੱਦੀ ਅਜਦਾ ਵੇਖ ਕਿਵੇਂ ਡੁਸਕਦੇ ਪਈ ਐ ਉਹ ਜਦੋਂ ਤੇਰਾ ਵਿਰਾਜਵਾਨ ਦਾ ਪਿਆ ਮੈਂ ਤੇਰਾ ਭੂਤ ਨਾਲ ਵਿਆਹ ਕਰਨਾ ਮੇਰਾ ਨਹੀਂ ਜੀ ਇਹਦੇ ਨਾਲ ਦਿਲ ਰੜਦਾ ਪਿਆ ਮੇਰਾ ਦਿਲ ਚੂਹੇ ਖਾਣੇ ਨਾਲ ਰਲਿਆ ਖਲੋਤਾ ਬੜਾ ਦੇਰ ਰਲ ਗਿਆ ਸੀ ਤੇਰਾ ਮੇਰੇ ਨਾਲ ਮੇਰੇ ਘਰ ਹੱਥੀ ਤਾਂ ਚਾੜ ਮਾਈ ਹੁਣ ਸਾਡੇ ਵਾਸਤੇ ਕੀ ਹੁਕਮ ਹੈ ਢੋਲ ਫਾਦਾਰਾ ਤੇਰੇ ਵਾਸਤੇ ਹੁਣ ਕੀ ਆਰਡਰ ਤੂੰ ਤਾਂ ਘਰ ਦਾ ਸਰਦਾਰ ਹੈਗਾ ਬੱਜਾ ਜਾ ਮੁੱਲ ਵੀ ਸਾਧ ਲਿਆ ਮਤਰਿਆਂ ਦਾ ਇੱਕੇ ਵਾਰੀ ਹੁਣ ਡੋਲਾ ਕੱਢਾਂ ਮੈਂ ਘਰ ਦਾ ਸਰਦਾਰ ਹਾਂ ਮੁਰ ਮੈਂ ਕਿਉਂ ਜਾਵਾਂਗਾ ਮੌਲਵੀ ਨੂੰ ਸੱਦਣ ਮੇਰਾ ਅਸਿਸਟੈਂਟ ਜਾਏਗਾ ਜਾ ਮੌਲਵੀ ਨੂੰ ਸੱਦ ਕੇ ਲਿਆ ਅੱਛਾ ਸਾਹਿਬ ਜੀ ਮੇਰਾ ਚੂਹਾ ਕੱਢ ਪਹਿਲੇ ਮਾਈ ਡੋਲਾ ਕੱਢੇਗੀ ਉਸ ਤੋਂ ਬਾਅਦ ਤੇਰਾ ਚੂਹਾ ਨਿਕਲੇਗਾ ਹਾਂ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।